ਪਹਿਲਾਂ ਤੇਰੀਆਂ ਫਰੈਂਡਾਂ ਨੂੰ ਬਲੌਕ ਕਰ ਤੂੰ, ਤੇਥੋਂ ਨਾਮ ਸੁਣ ਮੇਰਾ ਮੈਥੋਂ ਸੜਦੀਆਂ ਜੋ। ਉਹ ਤਾਂ ਗੱਲ ਵੱਖਰੀ ਕਿ ਕੋਈ ਚਾਰਾ ਨਾ ਚਲੇ, ਫਿੱਕ ਪਾਉਣ ਦੀ ਕੋਸ਼ਿਸ਼ ਪੂਰੀ ਕਰਦੀਆਂ ਆ। ਆਜੋ 3-4 ਨੇੜੇ ਤੇਰੇ ਆਉਂਦੀਆਂ, ਪਹਿਲਾਂ ਉਹਨਾਂ ਦੀ ਤੂੰ ਨੇਰੀ ਜੀ ਬਣਾ ਲੈਣ ਦੇਵੇ ਮੇਰੀ। ਹਾਂ ਮੇਰੀ ਮਰਜ਼ੀ ਤੋਂ ਬਿਨਾਂ ਸਾਹ ਲੈ ਕੇ ਵਿਖਾਈ ਵਿਆਹ ਦੇ ਕਾਪੀਰਾਈਟ